हेलो फ्रेंड्स, आप भी मेरे यूट्यूब चैनल में बहुत बहुत स्वागत है। सो अज दी वीडियो दे विच असी डिस्कस करांगे कि जो डिफरेंट पोस्टां निकलियां अंडर सबॉर्डिनेट सिलेक्शन बोर्ड दियां, सर्विस सिलेक्शन बोर्ड दियां, इहदे विच जिहड़ा हैगा जी डिफरेंट पोस्टां लाइक पटवारी, ज़िला, ठीक है जी, दार, इरीगेशन, बुकिंग क्लर्कस दियां, ये तुसीं ऑनलाइन किवें फिल करनी है, इहदा फॉर्म तुसीं किवें फिल करना है, ऑनलाइन रजिस्ट्रेशन किवें करनी है, की डिटेल्स है जिहड़ियां तुहानूं चाहीदियां ऑनलाइन फिलिंग दे विच, पूरा मैं तुहानूं इहदे विच एक ट्यूटोरियल दसूंगा जिहदी हैल्प नाल तुसीं घर बैठे ही अपना ऑनलाइन फॉर्म फिल कर सकते हो। सो दे लई तुसीं जाणा जी ऑफिशियल वैबसाइट ते SSB.punjab.gov.in। जाण तों बाद तुसीं ऑनलाइन एप्लीकेशनस ते क्लिक कर देना है। क्लिक करन तों बाद इत्थे देखो एक लिंक इनेबल होया है, ठीक है जी, ऑनलाइन एप्लीकेशन फॉर एडवर्टाइजमेंट सौ जो मैं तुहानूं दस्सिया, तुसीं क्लिक कर देना है। क्लिक करन तों बाद इंस्ट्रक्शनस वगैरह है, सेम है जी, उही इंस्ट्रक्शनस वगैरह होंदियां, तुसीं ठीक है जी पढ़ते हो, कोई ज़्यादा कोई मेनली नहीं है कि तुसीं अपनी जिहड़ी डिटेल्स है प्रॉपरली फिल करनी है, ठीक है। फोटो का साइज़ वगैरह प्रॉपर होना चाहिए, जिहड़े तुहाड़े फोन नंबर ते ईमेल आईडीज़ दा प्रॉपर होनियां चाहीदियां, बिकॉज इन फ्यूचर कोई भी कॉन्टैक्ट वगैरह करना, रिकवरी वगैरह करनी है विद द हेल्प ऑफ दीज टू थिंग्स, होना कोई भी प्रॉब्लम आती है, ठीक है, तुसीं 10 तो 4 ये नंबर ते कॉन्टैक्ट कर सकते जो कभी भी नहीं चकदे जी। उस तो बाद हेल्प डैक्स है, जे तो रिप्लाई किस्तों में ही आता है जी, इन्हें तो पूछ भी सकते हो, वैसे नहीं आता रिप्लाई इन्हों का, मैं किया हुआ सारे प्रैक्टिकल्स, बड़ा रेयर रिप्लाई आता है। रजिस्ट्रेशन इन्हों की 14 तरीक तो स्टार्ट हो चुकी है, मीन अज जिस टाइम मैं वीडियो अपलोड करता पाया, जिस दिन लास्ट डेट है इन्हों की 11 फरवरी 15 तरीक तक तुम फीस अपडेट करवा सकते हो बैंक के। उस तो बाद सारी इंस्ट्रक्शन वगैरह फिल करने तो बाद न्यू रजिस्ट्रेशन आना है, न्यू रजिस्ट्रेशन से क्लिक करके तुहाडा ये वाला फॉर्म ओपन हो जाएगा। इत्थे तुसीं सब तो पहले पोस्ट अपलाई फॉर ते क्लिक करना है जी। सो इत्थे आपां एक बार फॉर्म नूं रिफ्रेश कर लैंदे हां, अज ही रजिस्ट्रेशन स्टार्ट हुई है, इस करके थोड़ा जिहा इत्थे बिजी चलिया होया। तुसीं कहिड़ा इन्हां चों फिल करना है, जिद्दां आपां जी पटवारी वाला फॉर्म फिल करना है, तो तुसीं क्लिक कर देना, पहली प्रैफरेंस किहनूं देनी तुसीं जी, उस दे अकॉर्डिंग तुसीं चूज़ कर लेना। प्रैफरेंस 1 आपां देनी है पटवारी नूं, आ देखो 2-3 जिहनूं मर्जी दो, कोई प्रॉब्लम नहीं है, मेनली तुहाडा फस्ट जिहड़ी तुसीं पोस्ट फिल कीती है उहनूं, ठीक है जी, फस्ट प्रैफरेंस दित्ती जाऊगी। उस तों बाद कैंडीडेट दा नेम, अपना नाम फिल करता, ठीक है जी, फादर साहब का नाम फिल करता, माता जी का नाम फिल करता, जेंडर बड़े ही ध्यान चूज़ करना है, ठीक है जी, मैरिड ऑन मैरिड हो गया, थोड़ा पंजाब डोमिसाइल है या नहीं है, ये सारी डिटेल तुसी एक्यूरेटली फिल करनी है। कैटेगरी प्रॉपरली फिल करियो, कैटेगरी अकॉर्डिंग तुहाडी फीस होगी, जनरल की फीस 1000 है, SC BC की, EWS की फीस 250 है, ठीक है जी, हैंडीकैप की 500 है जी। उस तो बाद डेट ऑफ बर्थ तुसी चूज़ करनी है जी, नीचे डेट ऑफ बर्थ है, डेट ऑफ बर्थ भी तुम सब तो पहले अपना ईयर चूज़ करना है जी, बड़े ही ध्यान चीज़ा चूज़ करनी है, करैक्शन वगैरह इन्हों की नहीं होंगी, गलती होगी प्रॉब्लम आ जानी है। तो इतने मैं डेट ऑफ बर्थ चूज़ कर ली अपनी, उस तो बाद ईमेल आईडी तुहाडी प्रॉपर होनी चाहिए, गलती ना करियो, रिकवरी तुहाडी इतों होनी है इन फ्यूचर। जिहड़े देखो इतने एक एस्ट्रिक सिंबल दिता हुआ स्टार सिंबल, इन्हों फिल करना जरूरी है, ठीक है, आइडेंटिटी प्रूफ की लगा रहे हो, आधार कार्ड, ठीक है, आईडी नंबर तुम इतने फिल कर देना है जी आधार कार्ड का। सो इनू बड़े ही ध्यान दे नाल फिल करना तुसी। सो फिल करके कोई तुहाडे ते क्रिमिनल केस वगैरह तो नहीं चलता पिया, ठीक है जी। उस तो बाद 100 टर्म्स है फिलहाल, ये 9 ही आनियां तुहाडियां। उस तो बाद अगर तुसी पहले तो ही किसी गवर्नमेंट सैक्टर च काम करदे हो, ठीक है जी, तो उहदे रिलेटेड तुसी इत्थे यस कर देना, डेट वगैरह दे देनी है तुसी। उस तो बाद डिसमिस किए गए हो किसी गवर्नमेंट सर्विस चों नूं, पंजाबी पास्ट 10th लैवल सब तो इंपोर्टेंट, ये तुहाडा इत्थे यस आऊगा। एड्रैस तुसी फिल कर देना अपना इत्थे जिथे ते तुसी, ठीक है जी, तुहाडा रेजिडेंस है जिथे दा, बड़ी ही ध्यान नाल चीज़ा चूज़ करनी है, तुहाडी डिस्ट्रिक्ट कड़ी है जी, जिवें मैं हुशियारपुर डिस्ट्रिक्ट तो बिलोंग करदा, मैं अपनी डिस्ट्रिक्ट फिल करती, जिथे मैं रहना उत्थे दा मैं पिन कोड, ठीक है जी, फिल करता। उस तो बाद अगर तुहाडा जिहड़ा परमानेंट एड्रैस है ते कोरसपोंडिंग एड्रैस सेम है, तुसी चैकबॉक्स ते क्लिक कर देना, दोनों एड्रैस सेम हो जूगे। उस तो बाद एजुकेशनल क्वालिफिकेशन, ये भी बहुत ही ध्यान दे नाल तुसी फिल करना है, किहड़े साल च तुसी पास आउट हो 10th दा, तुहाडा बोर्ड किहड़ा सीगा, उस तो बाद तुहाडे मार्क्स, ठीक है जी, किन्ने आए सी अते किन्नियां चो आए सी, परसेंटेज तुहाडी किन्नी बनदी ऑटोमैटिक आ जूगा, रेगुलर सी, प्राइवेट सी, डिस्टेंस सी, आ तुसी दिख लैणा, ठीक है जी। उस तो बाद तुहाडी प्लस टू किहड़े साल च कीती, किहड़े बोर्ड तों कीती, ठीक है जी, किन्ने नंबर आए सी, उह तुसी फिल कर देना जी, किन्नियां चो किन्ने आए सी, बड़ी ही ध्यान नाल डिटेल्स ये चूज़ करनी है तुसी, किन्ने परसेंट बनते ऑटोमैटिक आ जूगा। इत्थे भी तुसी रेगुलर प्राइवेट डिस्टेंस हो फिल कर देना, ग्रेजुएट, ठीक है जी, नेम ऑफ द एग्जामीनेशन,
ਠੀਕ ਹੈ ਜੀ। ਈਅਰ ਆਫ ਪਾਸਿੰਗ ਕਿਹੜਾ ਸੀਗਾ ਜੀ ਉਹ ਤੁਸੀਂ ਫਿਲ ਕਰ ਦੇਣਾ। ਉਸ ਤੋਂ ਬਾਅਦ ਤੁਹਾਡਾ ਇੱਥੇ ਬੋਰਡ ਕਿਹੜਾ ਸੀਗਾ ਜੀ ਉਹ ਤੁਸੀਂ ਫਿਲ ਕਰ ਦੇਣਾ। GNDU ਆ, ਪੰਜਾਬੀ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਜਿਹੜੀ ਵੀ ਹੈ ਤੁਸੀਂ ਫਿਲ ਕਰ ਦੇਣਾ। ਕਿੰਨਿਆਂ 'ਚੋਂ ਕਿੰਨੇ ਨੰਬਰ ਆਏ ਸੀ ਤੁਹਾਡੇ, ਠੀਕ ਹੈ ਜੀ, ਉਹ ਤੁਸੀਂ ਫਿਲ ਕਰ ਦੇਣਾ ਇੱਥੇ। ਬੜੇ ਹੀ ਧਿਆਨ ਨਾਲ ਮਾਰਕਸ ਵਗੈਰਾ ਐਡ ਕਰਨੇ ਆ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕੁਰੈਕਸ਼ਨ ਵਗੈਰਾ ਇਹਨਾਂ ਦੀ ਬੜੀ ਰੇਅਰ ਹੁੰਦੀ ਹੈ, ਠੀਕ ਹੈ ਜੀ। ਇਹ ਸਾਰੀ ਡਿਟੇਲ ਫਿਲ ਕਰਨ ਤੋਂ ਬਾਅਦ ਇੱਕ ਵਾਰ ਟੌਪ ਤੋਂ ਜਾਣਾ, ਤੁਸੀਂ ਆਪਣੀ ਸਾਰੀ ਡਿਟੇਲਸ ਨੂੰ ਇੱਕ ਵਾਰ ਵੈਰੀਫਾਈ ਕਰ ਲੈਣਾ, ਕੋਈ ਸਪੈਲਿੰਗ ਮਿਸਟੇਕ ਨਾ ਹੋਏ, ਜੈਂਡਰ ਗਲਤ ਨਾ ਹੋਏ, ਸਪੈਸ਼ਲੀ ਤੁਹਾਡੀ ਡੇਟ ਆਫ ਬਰਥ ਹੋ ਗਿਆ, ਈਮੇਲ ਆਈਡੀ ਅਤੇ ਕੰਟੈਕਟ ਨੰਬਰ ਤੁਹਾਡੇ ਸਹੀ ਹੋਣੇ ਚਾਹੀਦੇ ਹੈ। ਇਹ ਸਾਰੀ ਡਿਟੇਲ ਇੱਕ ਵਾਰ ਵੈਰੀਫਾਈ ਕਰਕੇ, ਆਪਣੇ ਆਧਾਰ ਕਾਰਡ, ਆਪਣੇ ਸਰਟੀਫਿਕੇਟ ਦੇ ਨਾਲ ਮੈਚ ਕਰਕੇ, ਐਜੂਕੇਸ਼ਨਲ ਡਿਟੇਲ ਆਪਣੀ ਪ੍ਰੋਪਰ ਮੈਚ ਕਰਕੇ, ਤੁਸੀਂ ਇੱਥੇ ਚੈੱਕਬੋਕਸ ਬਣਿਆ ਹੋਇਆ ਕਿਹਨੂੰ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣੀ ਡਿਟੇਲਸ ਨੂੰ ਸੇਵ ਕਰ ਲੈਣਾ, ਠੀਕ ਹੈ ਜੀ। ਸੇਵ ਕਰਨ ਤੋਂ ਬਾਅਦ ਨੈਕਸਟ ਪ੍ਰੋਸੈਸ ਕੀ ਹੈ ਜੀ, ਤੁਸੀਂ ਇੱਥੇ ਆਪਣੀ ਡਿਟੇਲਸ ਅਪਲੋਡ ਕਰਨੀਆਂ। ਕੀ ਅਪਲੋਡ ਕਰਨਾ, ਇਹਦੇ ਵਿੱਚ ਤੁਸੀਂ ਆਪਣੀ ਫੋਟੋ, ਸਾਈਨ, 10ਵੀਂ ਦੀ ਮਾਰਕਸ਼ੀਟ, ਕੁਆਲੀਫਿਕੇਸ਼ਨ ਅਪਲੋਡ ਕਰਨੀ ਹੈ, ਠੀਕ ਹੈ ਜੀ। ਹੁਣ ਇੱਥੇ ਕੁਆਲੀਫਿਕੇਸ਼ਨ ਕਿਹੜੀ ਆਉਣੀ ਹੈ, ਇੱਥੇ ਤੁਸੀਂ ਹਾਈਐਸਟ ਕੁਆਲੀਫਿਕੇਸ਼ਨ ਅਪਲੋਡ ਕਰਿਓ ਆਪਣੀ ਗ੍ਰੈਜੂਏਸ਼ਨ। ਤਾਂ ਸਭ ਤੋਂ ਪਹਿਲੇ ਆਪਾਂ ਇੱਥੇ ਆਪਣੀ ਫੋਟੋ ਚੂਜ਼ ਕਰ ਲੈਂਦੇ ਹਾਂ ਜੀ। ਫੋਟੋ ਦਾ ਸਾਈਜ਼ ਸਫੀਸ਼ੀਐਂਟ ਹੋਣਾ, ਇੱਕ ਮੈਂ ਤੁਹਾਨੂੰ ਦੱਸ ਦਿੰਦਾ ਕਿੰਨਾ ਸਾਈਜ਼ ਹੋਣਾ, ਆਪਾਂ ਫੋਟੋ ਚੂਜ਼ ਕਰ ਲਈ ਇੱਥੋਂ। ਆਹ ਦੱਸਿਆ ਹੋਇਆ ਫੋਟੋ ਦਾ ਸਾਈਜ਼ 100 KB ਤੋਂ ਘੱਟ ਹੋਣਾ ਚਾਹੀਦਾ, ਯੂਜ਼ਰ ਦੇ ਸਾਈਨ ਚਾਹੀਦੇ ਆ, ਆਪਾਂ ਇੱਥੋਂ ਸਾਈਨ ਚੂਜ਼ ਕਰ ਲਏ। ਉਸ ਤੋਂ ਬਾਅਦ 10th ਦੀ ਮਾਰਕਸ਼ੀਟ ਚਾਹੀਦੀ ਹੈ, ਇੱਥੇ ਦੇਖੋ ਇਹਨਾਂ ਨੇ PDF ਫੋਰਮ ਵਗੈਰਾ ਹੀ ਦੱਸਿਆ ਹੋਇਆ, ਯੂ ਕੈਨ ਯੂਜ਼ ਐਨੀ ਫੋਰਮ, ਆਪਾਂ ਇਹ ਕਰ ਲਿਆ। ਮੈਂ ਡਮੀ ਇੱਕ ਐਂਟਰੀ ਕਰਦਾ ਪਿਆ, ਇਸ ਕਰਕੇ ਮੈਂ ਇੱਥੇ ਡਮੀ ਡਿਟੇਲਸ ਵਗੈਰਾ ਫਿਲ ਕਰਦਾ ਪਿਆ, ਬਟ ਤੁਸੀਂ ਪ੍ਰੋਪਰ ਡਿਟੇਲਸ ਆਪਣੀਆਂ ਫਿਲ ਕਰਨੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਕਰਕੇ ਤੁਸੀਂ ਅਪਲੋਡ 'ਤੇ ਕਲਿੱਕ ਕਰ ਦੇਣਾ। ਕੋਈ ਵੀ ਅਗਰ ਤੁਹਾਡੀ ਫੋਟੋ ਵਗੈਰਾ ਜਾਂ ਸਾਈਜ਼ ਵਗੈਰਾ ਉਹਨੂੰ ਸਪੋਰਟ ਨਹੀਂ ਕਰਦਾ, 100 KB ਤੋਂ ਸਾਈਜ਼ ਜ਼ਿਆਦਾ ਹੈ, ਤਾਂ ਪ੍ਰੋਬਲਮ ਆ ਜੂਗੀ। ਆਹ ਤੁਹਾਡਾ ਐਪਲੀਕੇਸ਼ਨ ਨੰਬਰ ਹੈ, ਇਹਨੂੰ ਤੁਸੀਂ ਕਾਪੀ ਕਰਕੇ ਰੱਖ ਲੈਣਾ, ਅਦਰਵਾਈਜ਼ ਤੁਹਾਡੀ ਈਮੇਲ ਆਈਡੀ 'ਤੇ ਇਹ ਆ ਗਿਆ ਹੋਣਾ ਜੀ। ਆਹ ਦੇਖੋ ਹੁਣ ਧਿਆਨ ਦੇਣਾ, ਇੱਥੇ 2 steps ਆਫ ਐਪਲੀਕੇਸ਼ਨ ਫੋਰ ਰਜਿਸਟ੍ਰੇਸ਼ਨ ਨੰਬਰ, ਠੀਕ ਹੈ ਜੀ। ਆਹ ਆਪਣਾ ਰਜਿਸਟ੍ਰੇਸ਼ਨ ਨੰਬਰ ਹੈ, ਇਹਨੂੰ ਲਿਖ ਕੇ ਜ਼ਰੂਰ ਰੱਖ ਲੈਣਾ ਫਰੈਂਡਸ, ਧਿਆਨ ਰੱਖਣਾ। ਕਈ ਵਾਰ ਡਿਊ ਟੂ ਸਮ ਸਰਵਰ ਐਰਰਸ ਤੁਹਾਡੇ ਫੋਨ ਨੰਬਰ 'ਤੇ ਜਾਂ ਤੁਹਾਡੀ ਈਮੇਲ ਆਈਡੀ 'ਤੇ ਇਹ ਜਿਹੜਾ ਹੈਗਾ ਜੀ ਰਿਸੀਵ ਨਹੀਂ ਹੁੰਦਾ। ਫਿਲਹਾਲ ਆਪਾਂ ਚੈੱਕ ਕਰ ਲੈਂਦੇ ਹਾਂ ਫੋਨ 'ਤੇ ਰਿਸੀਵ ਹੋ ਗਿਆ, ਫਿਲਹਾਲ ਫੋਨ 'ਤੇ ਇਹਨਾਂ ਵੱਲ ਹਾਲੇ ਕੋਈ ਵੀ ਮੈਨੂੰ ਮੈਸੇਜ ਰਿਸੀਵ ਨਹੀਂ ਹੋਇਆ, ਤਾਂ ਤੁਸੀਂ ਇਹਨੂੰ ਲਿਖ ਲੈਣਾ ਕਿਤੇ ਨਾ ਕਿਤੇ। ਅਗਲਾ ਦੇਖਿਆ ਦੀ ਬਿਫੋਰ ਸਬਮਿਸ਼ਨ, ਯੂ ਆਰ ਅਲਾਊਡ ਟੂ ਅਪਡੇਟ ਦਾ ਐਪਲੀਕੇਸ਼ਨ ਫੋਰਮ ਐਕਸੈਪਟ ਨੇਮ, ਫਾਦਰ ਨੇਮ, ਡੇਟ ਆਫ ਬਰਥ ਐਂਡ ਕੈਟਾਗਰੀ ਆਫਟਰ ਸਬਮਿਸ਼ਨ, ਧਿਆਨ ਦੇਣਾ ਇੱਥੇ। ਮੋਡੀਫਿਕੇਸ਼ਨਸ ਆਰ ਨੋਟ ਅਲਾਊਡ, ਠੀਕ ਹੈ ਜੀ। ਮੋਡੀਫਿਕੇਸ਼ਨਸ ਆਫਟਰ ਸਬਮਿਸ਼ਨ ਅਲਾਊਡ ਨਹੀਂ ਹੈ, ਆਪਾਂ ਇੱਦਾਂ ਕਰਦੇ ਹਾਂ, ਜਿਹੜਾ ਇੱਥੇ ਮੈਂ ਇਹ ਨੰਬਰ ਕਾਪੀ ਕੀਤਾ ਹੈ, ਠੀਕ ਹੈ ਜੀ, ਇਹਨੂੰ ਕਿਤੇ ਪਹਿਲੇ ਸੇਵ ਕਰ ਲੈਂਦੇ ਹਾਂ, ਬਿਕੋਜ਼ ਮੈਸੇਜ ਵਗੈਰਾ ਮੈਨੂੰ ਰਿਸੀਵ ਨਹੀਂ ਹੋਇਆ। ਉਸ ਤੋਂ ਬਾਅਦ ਇੱਕ ਸਕਰੀਨਸ਼ਾਟ ਲੈਣਾ ਤੁਸੀਂ ਇਹਦਾ। ਉਸ ਤੋਂ ਬਾਅਦ ਵੈਰੀਫਾਈ ਐਂਡ ਐਡਿਟ ਸਬਮਿਟ ਡਿਟੇਲਸ, ਠੀਕ ਹੈ ਜੀ। ਆਹ ਸਾਰੀ ਡਿਟੇਲਸ ਵਗੈਰਾ ਦੇਖ ਲੈਣੀ ਹੈ ਤੁਸੀਂ, ਡਿਟੇਲਸ ਵਗੈਰਾ। ਮੈਂ ਬਾਰ ਬਾਰ ਕਹਿ ਰਿਹਾ ਜੀ, ਗਲਤੀ ਨਾ ਕਰਿਓ, ਵੈਕੈਂਸੀਜ਼ ਤੁਹਾਨੂੰ ਪਤਾ ਕਿੰਨੀਆਂ, ਗਲਤੀ ਹੋ ਗਈ, ਕੁਰੈਕਸ਼ਨ ਵਗੈਰਾ ਨਹੀਂ ਹੋਈ ਤਾਂ ਫਿਰ ਤੁਹਾਨੂੰ ਪਤਾ ਫਰਦਰ ਪ੍ਰੋਸੈਸ ਕਾਫੀ ਲੰਬੀ ਹੁੰਦੀ ਹੈ, ਤੁਹਾਨੂੰ ਵਿਜ਼ਿਟ ਕਰਨਾ ਪੈਂਦਾ ਡਾਇਰੈਕਟਲੀ ਇਹਨਾਂ ਦਾ ਜਿਹੜਾ ਵੀ ਬੋਰਡ ਵਗੈਰਾ, ਉੱਥੇ ਜਾ ਕੇ ਪ੍ਰੋਸੈਸ ਕਾਫੀ ਲੰਬਾ ਹੁੰਦਾ। ਸੋ ਸਾਈਟ ਥੋੜ੍ਹੀ ਬਿਜ਼ੀ ਚੱਲੀ ਪਈ ਹੈ, ਤੁਹਾਨੂੰ ਪਤਾ ਅੱਜ ਹੀ ਰਜਿਸਟ੍ਰੇਸ਼ਨ ਸਟਾਰਟ ਹੋਈ ਹੈ। ਸੋ ਇਹ ਸਭ ਕੁਝ ਡਨ ਕਰਕੇ ਆਪਾਂ ਇਹਨੂੰ ਸੇਵ ਕਰ ਲੈਂਦੇ ਹਾਂ ਜੀ। ਆਹ ਦੇਖੋ ਐਰਰ, ਇੱਥੇ ਇੱਕ ਨੋਟੀਫਿਕੇਸ਼ਨ ਪੌਪਅਪ ਆ ਗਿਆ ਕਿ ਇਹ ਜਿਹੜੀਆਂ ਡਿਟੇਲ ਤੁਸੀਂ ਇੱਥੇ ਫਿਲ ਕੀਤੀਆਂ, ਇੱਕ ਵਾਰ ਵੈਰੀਫਾਈ ਕਰ ਲਓ, ਅਗਰ ਕੋਈ ਵੀ ਇਹਦੇ ਵਿੱਚ ਕੁਰੈਕਸ਼ਨ ਹੁੰਦੀ ਹੈ ਬਾਅਦ ਵਿੱਚ ਤੁਸੀਂ ਨਹੀਂ ਕਰ ਸਕਦੇ। ਆਰ ਯੂ ਸ਼ੋਰ, ਡੂ ਯੂ ਵਾਂਟ ਟੂ ਸੇਵ ਦੀਸ ਚੇਂਜਿਸ, ਹਾਂਜੀ ਆਈ ਐਮ ਸ਼ੋਰ, ਤਾਂ ਮੈਂ ਇਹਨੂੰ ਯੈਸ ਕਰਤਾ ਜੀ, ਓਕੇ ਕਰਤਾ। ਉਸ ਤੋਂ ਬਾਅਦ ਆ ਦੇਖੋ ਇਹ ਡਿਟੇਲ ਮੇਰੀਆਂ ਅਪਡੇਟ ਹੋ ਗਈਆਂ। ਹੁਣ ਵੈਰੀਫਾਈ ਐਡਿਟ ਸਬਮਿਟ ਐਪਲੀਕੇਸ਼ਨ, ਹਾਲੇ ਤਾਂ ਕਿੰਨੀ ਹੀ ਡਿਟੇਲਸ ਇਨੇਬਲ ਹੋਈਆਂ, ਤਾਂ ਬਾਕੀ ਤੁਸੀਂ ਦੇਖ ਸਕਦੇ ਹੋ। ਹੋਰ ਕੋਈ ਵੀ ਇੱਥੇ ਨੈਕਸਟ ਪ੍ਰੋਸੈਸ ਨਹੀਂ ਆ ਰਹੀ, ਠੀਕ ਹੈ ਜੀ। ਆਹ ਦੇਖੋ ਜਸਟ ਆਪਾਂ ਇੱਥੇ ਚੈੱਕ ਬਾਕਸ ਨੂੰ ਆਪਾਂ ਇੱਥੇ ਜਿਲੇ ਸੇਵ ਕਰ ਦਿੰਦੇ ਹਾਂ, ਠੀਕ ਹੈ ਜੀ। ਇੱਥੋਂ ਹੁਣ ਤੁਸੀਂ ਸੇਵ ਕਰਕੇ ਸਬਮਿਟ ਕਰ ਦੇਣਾ ਜੀ, ਫਿਰ ਓਕੇ ਕਰ ਦਿਓ। ਹੁਣ ਤੁਹਾਡੀਆਂ ਇੱਥੇ ਡਿਟੇਲਸ ਸਾਰੀਆਂ ਪਰਮਾਨੈਂਟਲੀ ਸੇਵ ਹੋ ਜਾਣੀਆਂ। ਪਹਿਲੇ ਤੁਸੀਂ ਸੇਵ ਕੀਤਾ ਸੀ ਉਹਦੇ ਵਿੱਚ ਤੁਸੀਂ ਕੋਈ ਵੀ ਐਡੀਟਿੰਗ ਵਗੈਰਾ ਕਰਨੀ ਸੀ, ਜਿੱਦਾਂ ਦੇਖੋ ਲਾ ਲਓ ਜੀ ਮੈਂ ਯੂਨੀਵਰਸਿਟੀ ਗਲਤ ਫਿਲ ਕਰਤੀ, ਠੀਕ ਹੈ। ਮੈਂ ਇੱਥੇ GNDU ਭਰਨਾ ਸੀ, ਪਹਿਲੇ ਮੈਂ ਭਰਤਾ ਸੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਤਾਂ ਅਗਰ ਮੈਂ ਇੱਥੋਂ ਵਿਦਾਊਟ ਸੇਵ ਕੀਤੇ ਸਿੱਧਾ ਹੀ ਮੈਂ ਸਬਮਿਟ ਕਰਤਾ, ਤਾਂ ਮੇਰੀ ਪਹਿਲੇ ਵਾਲੀ ਯੂਨੀਵਰਸਿਟੀ ਸੇਵ ਹੋਣੀ, ਇਹ ਵਾਲੀ ਨਹੀਂ ਆਉਣੀ। ਸੋ ਕੋਈ ਵੀ ਤੁਸੀਂ ਪਹਿਲੇ ਮੋਡੀਫਿਕੇਸ਼ਨ ਕਰਦੇ ਉਹਦੇ ਵਿੱਚੋਂ, ਤੁਸੀਂ ਕਰਨਾ ਮੋਡੀਫਿਕੇਸ਼ਨ ਕਰਕੇ ਚੈੱਕਬੋਕਸ 'ਤੇ ਕਲਿੱਕ ਕਰਕੇ ਪਹਿਲੇ ਸੇਵ ਕਰਨਾ ਹੈ। ਆਫਟਰ ਡੈਟ ਤੁਸੀਂ ਉਹਨੂੰ ਫੋਰਮ ਨੂੰ ਫਾਈਨਲ ਸਬਮਿਟ ਕਰਨਾ। ਸੋ ਮੈਂ ਸਭ ਕੁਝ ਡਰਨਾ ਮੇਰਾ, ਮੈਂ ਸਿੱਧਾ ਫਾਈਨਲ ਸਬਮਿਟ ਕਰਕੇ ਓਕੇ ਕਰ ਦਿੰਦਾ, ਠੀਕ ਹੈ। ਜਿਵੇਂ ਮੈਂ ਓਕੇ ਕੀਤਾ, ਦੇਖੋ ਆ ਗਿਆ, ਯੂਅਰ ਐਪਲੀਕੇਸ਼ਨ ਫੋਰਮ ਵਿਦ ਰਜਿਸਟ੍ਰੇਸ਼ਨ ਨੰਬਰ ਦਿਸ ਵਨ ਹੈਜ਼ ਬੀਨ ਸਬਮਿਟਡ, ਪਲੀਜ਼ ਲੋਗਿਨ ਔਨ 3rd day ਟੂ ਫੀਸ ਡਿਪੋਜ਼ਿਟ। ਹੁਣ ਦੇਖੋ ਜੀ ਨੈਕਸਟ ਪ੍ਰੋਸੈਸ ਕੀ ਹੈ। ਉਸ ਤੋਂ ਬਾਅਦ 3 ਦਿਨ ਬੰਦੇ ਆ ਸਾਡੇ, 24 ਨੀਅਰ ਅਬਾਊਟ 72 ਘੰਟੇ ਬਾਅਦ ਤੁਸੀਂ ਇਹਨੂੰ ਲੋਗਿਨ ਕਰਨਾ ਹੈ ਫਰਦਰ ਡਿਟੇਲਸ ਵਾਸਤੇ, ਠੀਕ ਹੈ, ਪਲੱਸ ਫੀ ਪੇ ਕਰਨੇ ਵਾਸਤੇ, ਠੀਕ ਹੈ। 3rd day ਨੇ ਸਾਰੀ ਡਿਟੇਲ ਤੁਹਾਡੀ ਇਨੇਬਲ ਹੋਊਗੀ। ਸੋ ਮੈਂ ਇਹ ਵੀਡੀਓ ਨੈਕਸਟ, ਜਦੋਂ ਵੀ ਮੇਰੀ ਇਹ ਡਿਟੇਲਸ ਅਪਡੇਟ ਹੁੰਦੀਆਂ, ਨੈਕਸਟ ਵੀਡੀਓ ਮੈਂ ਅਪਲੋਡ ਕਰ ਦੂੰਗਾ।
ਸੋ ਇਹ ਪੂਰਾ ਪ੍ਰੋਸੈਸ ਸੀਗਾ, ਬੜੇ ਹੀ ਧਿਆਨ ਨਾਲ ਇਹਦੇ ਵਿੱਚ ਐਂਟਰੀ ਕਰਨੀ ਹੈ ਤੁਸੀਂ। ਪੋਸਟਾਂ 900 ਆਈ ਥਿੰਕ 60 ਪੋਸਟਾਂ ਹੈ, ਤਾਂ ਬਾਕੀ ਜਿਹੜੀਆਂ ਅਦਰ ਹੈਗੀਆਂ ਜੀ ਲਾਈਕ ਜ਼ਿਲ੍ਹਾਦਾਰ ਪਲੱਸ ਕਲੈਰੀਕਲ ਡਿਪਾਰਟਮੈਂਟ ਦੀ ਨਿਕਲੀਆਂ ਹੋਈਆਂ, ਇਹਨਾਂ ਸਾਰਿਆਂ ਨੂੰ ਐਡ ਕਰਕੇ ਤੁਹਾਡਾ 1100 ਆਈ ਥਿੰਕ 52 ਪੋਸਟਾਂ ਟੋਟਲ ਬਣਦੀਆਂ ਤੁਹਾਡੀਆਂ। ਇਸ ਕਰਕੇ ਕੋਈ ਵੀ ਗਲਤੀ ਵਗੈਰਾ ਨਾ ਕਰਿਓ, ਅਗਰ ਗਲਤੀ ਹੋ ਜਾਏ ਕੁਰੈਕਸ਼ਨ ਤੁਸੀਂ ਕਿਵੇਂ ਕਰਨੀ ਹੈ, ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਇੱਕ ਇੰਸਟਾਗ੍ਰਾਮ ਪੇਜ ਮਿਲੂਗਾ, ਫੇਸਬੁੱਕ ਪੇਜ ਮਿਲੂਗਾ, ਠੀਕ ਹੈ। ਤੁਸੀਂ ਉਹਨਾਂ ਦੋਨਾਂ 'ਤੇ ਮੈਨੂੰ ਮੈਸੇਜ ਕਰਕੇ ਆਪਣੀ ਕੁਰੈਕਸ਼ਨਸ ਦੇ ਰਿਲੇਟਡ, ਠੀਕ ਹੈ ਜੀ, ਡਿਟੇਲਸ ਵਗੈਰਾ ਲੈ ਸਕਦੇ ਹੋ। ਸੋ ਫਰੈਂਡਸ, ਇਹ ਸੀ ਅੱਜ ਦੀ ਵੀਡੀਓ ਰਿਗਾਰਡਿੰਗ ਹਾਊ ਟੂ ਫਿਲ ਪਟਵਾਰੀ ਫੋਰਮ ਫੋਰ ਪੰਜਾਬ। ਕੋਈ ਵੀ ਹੋਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਔਨਲਾਈਨ ਫਿਲਿੰਗ ਕਰਨ ਦੇ ਵਿੱਚ, ਨੋਟ ਓਨਲੀ ਫੋਰ ਪੰਜਾਬ ਫੋਰਮ, ਅਦਰ ਸਟੇਟ ਦੇ ਫੋਰਮ ਜਾਂ ਟੈਕਨੀਕਲ ਕਿਊਰੀਜ਼, ਤਾਂ ਤੁਸੀਂ ਕਮੈਂਟ ਸੈਕਸ਼ਨ ਜਾਂ ਅਦਰ ਜਿਹੜਾ ਮੈਂ ਤੁਹਾਨੂੰ ਸੋਸ਼ਲ ਮੀਡੀਆ ਦੱਸਿਆ ਉਹਦੇ ਉੱਪਰ ਮੈਸੇਜ ਕਰਕੇ ਆਪਣੀ ਪ੍ਰੋਬਲਮਸ ਦਾ ਸਲਿਊਸ਼ਨ ਲੈ ਸਕਦੇ ਹੋ। ਸੋ ਥੈਂਕ ਯੂ ਫਰੈਂਡਸ ਫੋਰ ਵਾਚਿੰਗ ਦਿਸ ਵੀਡੀਓ।